ਤੇ ਹਾਂਜੀ ਦੋਸਤੋ, ਜ਼ਿੰਦਗੀ ਦੀਆਂ ਖੇਡਾਂ ਦੇ ਵਿੱਚ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਤੁਸੀਂ ਸੋਚ ਰਹੇ ਹੋਵੋਗੇ ਫੋਟ ਤੋਂ ਕਿਉਂ ਵੀਡੀਓ ਸ਼ੁਰੂ ਕਰ ਰਹੇ ਅੱਜ। ਵੈਸੇ ਪਹਿਲਾਂ ਵਾਲੀ ਵੀਡੀਓ ਆਪਾਂ ਫੋਟ 'ਤੇ ਸ਼ੁਰੂ ਕਰਦੇ ਹੁੰਦੇ ਸੀ ਜਦੋਂ ਆਪਾਂ ਤਿਆਰ ਕਰਾਉਂਦੇ ਹੁੰਦੇ ਸੀਗੇ। ਆਪਾਂ ਇੱਕ ਫੋਟ ਸੋਚ ਰਹੇ ਹਾਂ ਤਿਆਰ ਕਰਾਉਣ ਦੀ ਕਿਸੇ ਭਰਾ ਦਾ। ਤੁਹਾਡੇ ਵਿੱਚੋਂ ਇੱਕ ਭਰਾ ਹੈਗਾ ਜਿਹੜਾ ਆਪਣਾ ਸਬਸਕ੍ਰਾਈਬਰ ਹੈਗਾ, ਅਤੇ ਮੈਨੂੰ ਸ਼ੁਰੂ ਤੋਂ ਐਵੇਂ ਸੀ, ਮੈਨੂੰ ਰੋਜ਼ ਕਾਲ ਆਉਂਦੀਆਂ ਨੇ ਵੀ ਵੀਰੇ ਸਾਡਾ ਫੋਟ ਤਿਆਰ ਕਰ ਦਿਓ ਜਾਂ ਸਾਡਾ ਟਰੈਕਟਰ ਤਿਆਰ ਕਰ ਦਿਓ। ਪਰ ਮੈਨੂੰ ਸ਼ੁਰੂ ਤੋਂ ਇੱਕ ਐਵੇਂ ਸੀਗਾ ਵੀ ਕੋਈ ਰੀਜ਼ਨ ਹੋਵੇ। ਮੈਂ ਆਪਾਂ ਉਹ ਵਾਲਾ ਕੰਮ ਤਾਂ ਹੈ ਨਹੀਂ ਵੀ ਆਪਾਂ ਮੋਡੀਫਿਕੇਸ਼ਨ ਕਰਦੇ ਹਾਂ ਜਾਂ ਆਪਣਾ ਪ੍ਰੋਫੈਸ਼ਨਲੀ ਆਪਣਾ ਇਹ ਕੰਮ ਹੈਗਾ। ਪਰ ਜਿਵੇਂ ਆਪਾਂ ਜੈ ਵਾਲਾ ਤਿਆਰ ਕੀਤਾ ਸੀਗਾ ਕਿਉਂਕਿ ਆਪਣੇ ਡੈਡੀ ਨੂੰ ਗਿਫਟ ਕਰਨਾ ਸੀਗਾ, ਅਤੇ ਉਹੀ ਤਰੀਕੇ ਨਾਲ ਵੀ ਕਿਸੇ ਦਾ ਕੋਈ ਰੀਜ਼ਨ ਹੋਵੇ ਫਿਰ ਆਪਾਂ ਤਿਆਰ ਕਰਨ ਬਾਰੇ ਸੋਚ ਸਕਦੇ ਹਾਂ। ਅਤੇ ਮੈਨੂੰ ਐ ਲਾ ਲਓ ਵੀ ਜਦੋਂ ਆਪਾਂ ਤਿਆਰ ਕਰ ਰਹੇ ਸੀ ਉਦੋਂ ਹੀ ਇੱਕ ਕਾਲ ਆ ਗਈ ਸੀ, ਗਗਨ ਹੈ ਭਰਾ ਆਪਣਾ USA ਤੋਂ ਹੈਗਾ, ਉਹਨੇ ਆਪਣੇ ਫਾਦਰ ਦੀ ਯਾਦ 'ਚ ਫੋਟ ਤਿਆਰ ਕਰਾਉਣਾ ਹੈਗਾ। ਅਤੇ ਉਹੀ ਫੋਟ ਮੇਰੀ ਕੱਲ੍ਹ ਵੀਰੇ ਨਾਲ ਗੱਲ ਹੋਈ ਹੈਗੀ ਉਹਦੇ ਨਾਲ, ਅਤੇ ਬਹੁਤ ਵਾਰ ਵਾਰ ਮੈਸੇਜ ਆ ਰਹੇ ਸੀ ਵੀਰੇ ਦੇ, ਅਤੇ ਮੈਂ ਕਿਹਾ ਵੀਰੇ ਸੋਚਦੇ ਹੈਗੇ ਅਤੇ ਅੱਜ ਬਸ ਫਾਈਨਲ ਕਰ ਦੇਣਾ ਹੈਗਾ, ਅੱਜ ਭਰਾ ਨਾਲ ਗੱਲ ਹੋ ਕੇ ਫਾਈਨਲ ਹੋ ਜਾਣੀ ਹੈ। ਅਤੇ ਉਹਨੇ ਆਪਣੇ ਫਾਦਰ ਦੀ ਯਾਦ ਦੇ ਵਿੱਚ ਫੋਰਟ 3600 ਤਿਆਰ ਕਰਾਉਣਾ। ਉਹਨਾਂ ਨੇ ਫਾਦਰ ਲਈ ਲਿਆ ਸੀ ਫੋਰਟ 3600, ਅਤੇ 3 ਮਹੀਨੇ ਬਾਅਦ ਉਹਦੇ ਫਾਦਰ ਨੂੰ ਹਾਰਟ ਅਟੈਕ ਆ ਗਿਆ ਸੀਗਾ ਅਤੇ ਉਹਨਾਂ ਦੀ ਡੈਥ ਹੋ ਗਈ ਸੀਗੀ। ਅਤੇ ਉਹਨਾਂ ਦੀ ਯਾਦ ਦੇ ਵਿੱਚ ਬਸ ਉਹ ਫੋਟੋ ਉਵੇਂ ਖੜਾ ਕਰੇ, ਅਤੇ ਉਹਨਾਂ ਦੀ ਯਾਦ 'ਚ ਕਹਿੰਦਾ ਵੀਰੇ ਵੇਚਣਾ ਨਹੀਂ ਹੈਗਾ, ਵੀ ਮੇਰੇ ਡੈਡੀ ਨੂੰ ਮੈਨੇ ਵੀ ਇੱਕ ਤਰ੍ਹਾਂ ਨਾਲ ਗਿਫਟ ਕਰਨਾ ਸੀਗਾ ਪਰ ਕਰ ਨਹੀਂ ਸਕੇ, ਅਤੇ ਚਲੋ ਹੁਣ ਵੀ ਉਹਨੂੰ ਮੋਡੀਫਾਈ ਕਰਕੇ ਆਪਾਂ ਉਸੇ ਟਰੈਕਟਰ ਨੂੰ ਵੀ ਆਪਾਂ ਉਹਨਾਂ ਲਈ ਇੱਕ ਤੋਹਫਾ ਤਿਆਰ ਕਰਨਾ ਹੈਗਾ ਉਹਨਾਂ ਦੀ ਯਾਦ ਦੇ ਵਿੱਚ। ਅਤੇ ਉਹੀ ਯਾਦ ਨੂੰ ਬਸ ਆਪਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਆ ਅਗਲੀ ਗੱਲ ਵੀਰ ਦੀ ਜ਼ਬਾਨੀ ਸੁਣ ਲਓ, ਉਹਨਾਂ ਨੇ ਵੀਡੀਓ ਭੇਜੀ ਹੈ ਕਲਿੱਪ ਛੋਟੀ ਜਿਹੀ, ਅਤੇ ਉਹਨਾਂ ਨਾਲ ਗੱਲ ਕਰ ਦਿਆਂਗੇ, ਦੇਖ ਲਓ। ਹੈਲੋ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਮੈਂ ਲਾਈਵ ਗੇਮ ਵਿਕਰਮਦੀਪ ਸਿੱਧੂ ਵੀਰ ਆਪਣਾ ਉਹਦੇ ਥਰੂ ਤੁਹਾਡੇ ਨਾਲ ਗੱਲ ਕਰਨ ਲੱਗਾ ਨਾ ਕਿ ਭਾਜੀ ਵੀਡੀਓ ਬਣਾਉਂਦਾ ਫੋਟ ਦੀਆਂ ਸਾਰਾ ਕੁਝ ਨਾ, ਅਤੇ ਮੈਂ ਭਾਜੀ ਨੂੰ ਪਹਿਲੀਆਂ 2-3 ਵੀਡੀਓ 'ਚ ਭਾਜੀ ਨੂੰ ਰਿਕੁਐਸਟ ਕੀਤੀ ਭਾਜੀ ਆਪਣਾ ਫੋਟ ਤਿਆਰ ਕਰ ਦਿਓ ਨਾ, ਅਤੇ ਭਾਜੀ ਕਹਿੰਦਾ ਸੀ ਕਿ ਨਹੀਂ ਆਪਾਂ ਆਪਣਾ ਬਿਜ਼ਨਸ ਨਹੀਂ ਆਪਣਾ ਕਿੱਦਾਂ ਨਹੀਂ ਆ, ਅਸੀਂ ਆਪਣੇ ਘਰ ਲਈ ਤਿਆਰ ਕਰ ਰਹੇ ਹਾਂ ਨਾ ਫੋਟ, ਅਤੇ ਚਲੋ ਭਾਜੀ ਦੇ ਮਨ ਮਿਹਰ ਪਈ। 2-3 ਦਿਨ ਪਹਿਲਾਂ ਭਾਜੀ ਦੀ ਵੀਡੀਓ ਦੇਖੀ ਮੈਂ, ਭਾਜੀ ਕਹਿੰਦੇ ਇੱਕ ਫੋਟ ਆਪਾਂ ਤਿਆਰ ਕਰਕੇ ਦੇਵਾਂਗੇ ਅਤੇ ਆਪਣੇ ਕਿਸੇ ਭਰਾ ਨੂੰ, ਅਤੇ ਮੈਂ ਭਾਜੀ ਨੂੰ 3-4 ਦਿਨ ਹੋ ਗਏ ਲਗਾਤਾਰ ਕੋਲਾਂ ਕਰਦੇ ਨੂੰ, ਭਾਜੀ ਆਪਣਾ ਫੋਟ ਤਿਆਰ ਕਰ ਦਿਓ, ਅਤੇ ਮੇਰਾ ਭਾਜੀ ਰੀਜਨ ਬਹੁਤ ਤਕੜਾ, ਮੈਂ ਆਪ ਤਿਆਰ ਨਹੀਂ ਕਰ ਸਕਦਾ ਨਾ, ਅਤੇ ਕਿਉਂਕਿ ਸਾਨੂੰ ਫੋਟ ਦਾ ਬੜਾ ਸ਼ੌਕ ਸੀ ਮੈਨੂੰ ਅਤੇ ਮੇਰੇ ਡੈਡੀ ਜੀ ਨੂੰ, ਅਤੇ ਅਸੀਂ ਫਾਰਮ ਟਰੈਕ ਲੈਣ ਚੱਲੇ ਸੀਗੇ, ਅਤੇ ਚਲੋ ਮੈਂ ਆਪਣੇ ਡੈਡੀ ਨੂੰ ਜਿੱਦ ਕਰਕੇ ਫੋਟ ਦਵਾ ਤਾ ਕਿ ਮੈਂ ਤੈਨੂੰ ਤਿਆਰ ਕਰਾ ਦੂੰਗਾ ਹੈ ਨਾ। ਅਤੇ ਜਦੋਂ ਅਸੀਂ ਫੋਟ ਲਿਆ ਕੇ ਆਉਂਦੇ 2 ਮਹੀਨਿਆਂ ਬਾਅਦ, ਮੈਂ ਆਪਣੇ ਡੈਡੀ ਨੂੰ ਕਿਹਾ ਆਪਾਂ ਕਣਕ ਵੱਢ ਕੇ ਝੋਨਾ ਲਾ ਕੇ, ਕਿਉਂਕਿ ਝੋਨੇ 'ਚ ਰੰਗ ਉੱਤਰ ਜਾਂਦਾ, ਆਪਾਂ ਝੋਨੇ ਤੋਂ ਬਾਅਦ ਤਿਆਰ ਕਰ ਦਾਂਗੇ ਹੈ ਨਾ। ਅਤੇ ਉਹਦੇ ਵਿੱਚ ਮੇਰੇ ਡੈਡੀ ਜੀ ਦੀ ਡੈਥ ਹੋ ਗਈ, ਹਾਰਟ ਅਟੈਕ ਆ ਗਿਆ, ਡੈਥ ਹੋ ਗਈ। ਹੁਣ 2018 ਤੋਂ 2 ਸਾਲ ਹੋ ਗਏ ਆਪਣੇ ਘਰੇ ਖੜ੍ਹੇ ਨੂੰ, ਆਪਾਂ ਵੇਚ ਜਾਣੀ ਹੈ ਨਾ, ਅਤੇ ਲੋਕ ਉਹ ਚੀਜ਼ ਦਾ ਰੇਟ ਲਾਈ ਜਾਂਦੇ ਸਾਨੂੰ ਦੇ ਦਿਓ ਸਾਨੂੰ ਦੇ ਦਿਓ, ਕਿ ਆਪਾਂ ਵੇਚਣਾ ਨਹੀਂ ਉਹ ਚੀਜ਼ ਦਾ ਰੇਟ ਲਵਾਉਣ ਦਾ ਫਾਇਦਾ ਨਹੀਂ। ਅਤੇ ਮੈਂ ਭਾਜੀ ਨੂੰ ਰਿਕੁਐਸਟ ਕੀਤੀ ਕਿ ਭਾਜੀ ਮੇਰਾ ਫੋਟ ਤਿਆਰ ਕਰ ਦਿਓ ਹੈ ਨਾ, ਕਿ ਮੈਂ ਆ ਨਹੀਂ ਸਕਦਾ ਕਿ ਮੇਰਾ ਆਪਾਂ ਉਹ ਚੀਜ਼ ਤਿਆਰ ਨਹੀਂ ਕਰਦੇ। ਭਾਜੀ ਵਧੀਆ ਤਿਆਰ, ਮੈਂ ਭਾਜੀ ਨੂੰ ਕਿਹਾ ਪਲੀਜ਼ ਕਰ ਦਿਓ ਹੈ ਨਾ, ਅਤੇ ਭਾਜੀ ਆਪਣਾ ਮੰਨ ਗਿਆ ਵਾ। ਕੱਲ੍ਹ ਹੀ ਮੇਰੀ ਭੈਣ ਦਾ ਵਿਆਹ ਸੀਗਾ, ਮੈਂ ਮੇਰਾ ਸੁਪਨਾ ਸੀ ਕਿ ਚੱਲ ਮੈਂ ਜਦੋਂ ਘਰੋਂ ਡੋਲੀ ਜਾਂਦੀ ਆ ਉਹਨੂੰ ਥੋੜ੍ਹਾ ਚਿਰ ਉਹ ਫੋਟ 'ਤੇ ਭੇਜਦਾ, ਕਿਉਂਕਿ ਮੇਰੀ ਭੈਣ ਨੂੰ ਵੀ ਬੜਾ ਸ਼ੌਂਕ ਸੀ ਮੈਨੂੰ ਵੀ ਹੈ ਨਾ, ਅਤੇ ਉਹ ਤਿਆਰ ਨਹੀਂ ਹੋਇਆ। ਮੈਂ ਭਾਜੀ ਨੂੰ ਕਿਹਾ, ਭਾਜੀ ਕਹਿੰਦਾ ਤੂੰ ਕੰਮ ਲਿਆ, ਮੈਨੂੰ ਦੱਸਦਾ ਆਪਾਂ ਫੋਟ ਭੇਜ ਦਿੰਦੇ ਘਰੋਂ ਹੈ ਨਾ ਇੱਕ, ਅਤੇ ਆਪਾਂ ਉਹਨੂੰ ਉਹਦਾ ਸੁਪਨਾ ਵੀ ਪੂਰਾ ਹੋ ਜਾਂਦਾ। ਮੈਂ ਭਾਜੀ ਨੂੰ ਉਹਦਾ ਵੀ ਨੰਬਰ ਦਊਂਗਾ, ਉਹਨੂੰ ਵੀ ਇਹ ਚੀਜ਼ ਦਾ ਬੜਾ ਸ਼ੌਂਕ ਆ, ਮੈਨੂੰ ਪੁੱਛਦੀ ਰਹਿੰਦੀ ਵੀਰੇ ਆਪਾਂ ਕਦੋਂ ਤਿਆਰ ਕਰਾਉਣਾ ਕਦੋਂ ਕਰਾਉਣਾ, ਅਤੇ ਚਲੋ ਰੱਬ ਨੇ ਮੌਕਾ ਦਿੱਤਾ ਅੱਗੇ ਭਾਜੀ ਹੁਣ ਗਾਂਹ ਤੁਹਾਨੂੰ ਦੱਸੂਗਾ ਕਿੱਦਾਂ ਕਿੱਦਾਂ ਤਿਆਰ ਕਰਨਾ ਕੀ ਆ, ਉਹ ਵੀਡੀਓ ਭਾਜੀ ਪੂਰੀਆਂ ਬਣਾ ਕੇ ਆਪਾਂ ਨੂੰ ਵੀਡੀਓ 'ਚ ਦੱਸਿਆ ਕਰੂਗਾ ਇੱਦਾਂ ਚੀਜ਼ ਆ ਇੱਦਾਂ ਵਾ, ਅਤੇ ਆਪਾਂ ਉਹ ਤਿਆਰ ਕਰਾਉਂਦੇ ਹਾਂ ਅਤੇ ਮਿਲਦੇ ਹਾਂ ਅੱਗੇ ਨਾ ਵੀਡੀਓ 'ਤੇ। ਭਾਜੀ ਤੁਹਾਨੂੰ ਦੱਸਿਆ ਕਰੂਗਾ ਕਿੱਦਾਂ ਕਿੱਦਾਂ ਕਿ ਮੈਂ ਇੱਕ ਆਪਣੇ ਫਾਦਰ ਕਰਕੇ ਤਿਆਰ ਕਰਾਉਂਦੇ ਹਾਂ, ਕਿਉਂਕਿ ਉਹ ਚੱਲ ਗਏ ਆ, ਆਪਾਂ ਉਹਨਾਂ ਨੂੰ ਵਾਅਦਾ ਕੀਤਾ ਸੀ ਆਪਾਂ ਪੂਰਾ ਨਹੀਂ ਕਰ ਸਕੇ ਨਾ। ਮੈਂ ਕਹਿੰਦਾ ਆਪਾਂ ਵੇਚ ਕੇ ਪੈਸੇ ਨਾ ਵਟੀਏ, ਉਹ ਆਪਾਂ ਯਾਦ ਘਰੇ ਬਾਪੂ ਦੀ ਖਿਲਾਰ ਲਈਏ, ਆਪਾਂ ਉਹ ਫੋਟ 'ਚ ਬਾਪੂ ਦੇ ਸਕਦੇ ਹਾਂ ਕਿ ਹਾਂ ਵੀ ਮੈਂ ਆਪਣੇ ਬਾਪੂ ਨੂੰ ਪ੍ਰੋਮਿਸ ਕੀਤਾ ਉਹ ਮੇਰੇ ਬਾਪੂ ਦਾ ਫੋਟ ਹੱਥੀ ਪੈਸੇ ਦੇ ਕੇ ਆਉਂਦੇ ਆ, ਕਿ ਉਹ ਅੱਜ ਘਰੇ ਖੜਾ ਵਾ, ਇੱਕ ਹਿਸਾਬ ਦਾ ਉਹੀ ਚੀਜ਼ ਆ, ਮੇਰਾ ਬਾਪੂ ਵੀ ਮੇਰੇ ਵਿਹੜੇ 'ਚ ਖੜਾ ਹੈ ਨਾ। ਅਤੇ ਮੈਂ ਤਾਂ ਕਰਕੇ ਭਾਜੀ ਨੂੰ ਰਿਕੁਐਸਟ ਕੀਤੀ ਕਿ ਭਾਜੀ ਵੀ ਇਹ ਚੀਜ਼ ਨੂੰ ਸੁਣ ਕੇ, ਭਾਜੀ ਕਹਿੰਦਾ ਹਾਂ ਆਪਾਂ ਕਰਾਂਗੇ ਹੈ ਨਾ, ਅਤੇ ਚਲੋ ਭਾਜੀ ਮੰਨ ਗਿਆ, ਸ਼ੁਕਰ ਆ ਪਰਮਾਤਮਾ ਦਾ ਸਤਿਗੁਰ ਦਾ, ਅਤੇ ਆਪਾਂ ਹੁਣ ਅੱਗੇ ਫੋਟ ਤਿਆਰ ਕਰਾਉਂਦੇ ਹਾਂ। ਮੈਂ ਵੇਚਣਾ ਨਹੀਂ ਚਾਹੁੰਦਾ, ਆਪਾਂ ਘਰੇ ਖਿਲਾਰਨਾ ਇੱਕ ਯਾਦ ਖਿਲਾਰ ਕੇ ਬਣਾ ਕੇ ਹੈ ਨਾ, ਅਤੇ ਮੈਂ ਭਾਜੀ ਨੂੰ ਫਿਰ ਦਿਲੋਂ ਰਿਕੁਐਸਟ ਕੀਤੀ ਅਤੇ ਭਾਜੀ ਨੇ ਸਿਰੇ ਮੱਥੇ ਰੱਖੀ, ਅਤੇ ਭਾਜੀ ਦਾ ਦਿਲੋਂ ਧੰਨਵਾਦ ਸ਼ੁਕਰੀਆ ਮੇਰੇ ਭਰਾ ਨੇ ਮੇਰੀ ਸੁਣ ਲਈ ਹੈ ਨਾ, ਕਿ ਮੰਨ ਗਿਆ। ਅਤੇ ਹੁਣ ਆਪਾਂ ਅੱਗੇ ਭਾਜੀ ਦੱਸੂਗਾ ਕਿੱਦਾਂ ਕਿੱਦਾਂ ਤਿਆਰ ਕਰਨਾ ਕਿੱਦਾਂ ਕਿੱਦਾਂ ਕੀ। ਸਾਰੇ ਮੇਰੇ ਭਰਾਵਾਂ ਨੂੰ ਲੱਭ ਜੂ, ਧੰਨਵਾਦ, ਜੀਂਦੇ ਵਾਦੇ ਰਹੋ। ਜਿਹੜੇ ਚੈਨਲ ਨੂੰ ਦੇਖਣੇ ਆ, ਜਿਹੜੇ ਜੁੜੇ ਆ, ਆਪਾਂ ਇੱਦਾਂ ਰਲ ਮਿਲ ਕੇ ਅੱਗੇ ਅੱਗੇ ਵਧੀ ਜਾਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਵੀਰ ਦੀ ਗੱਲ ਤੁਹਾਨੂੰ ਸੁਣੀ ਲਈ ਹੈਗੀ ਤੇ ਤੁਹਾਨੂੰ ਮੈਨੂੰ ਵੀ ਸ਼ੁਰੂ ਤੋਂ ਐਵੇਂ ਸੀਗਾ ਵੀ ਕੋਈ ਰੀਜ਼ਨ ਹੋਣਾ ਚਾਹੀਦਾ ਜੇ ਆਪਾਂ ਕੁਛ ਹੋਰ ਵੀ ਦੁਬਾਰੇ ਆਪਾਂ ਨੇ ਕਿਸੇ ਦਾ ਫੋੜ ਤਿਆਰ ਕੀਤਾ ਨਾ ਕਿਸੇ ਵੀ ਹੋਰ ਭਰਾ ਦਾ ਆਪਣੇ ਲਈ ਤਾਂ ਆਪਾਂ ਕਰਨੇ ਹੀ ਕਰਨੇ ਨੇ ਜਿਹੜੇ ਆਪਣੇ ਲਈ ਆਪਣੇ ਸ਼ੌਂਕ ਲਈ ਕਰ ਰਹੇ ਹੈਗੇ ਵੀ ਪਰ ਕਿਸੇ ਲਈ ਰੀਜ਼ਨ ਹੋਣਾ ਚਾਹੀਦਾ ਉਹਦੇ ਪਿੱਛੇ ਉਹਦਾ ਵੀ ਇੱਕ ਪੋਜ਼ਿਟਿਵ ਇੱਕ ਮੈਸੇਜ ਵੀ ਪਿਆਰ ਵੀ ਸਾਰਾ ਕੁਛ ਸ਼ੋਅ ਹੋਣਾ ਚਾਹੀਦਾ ਉਸ ਚੀਜ਼ ਦੇ ਪਿੱਛੇ ਅਤੇ ਉਹੀ ਕੰਮ ਬਸ ਆ ਭਰਾ ਲਈ ਆਪਾਂ ਹੁਣ ਗਗਨ ਲਈ ਫੋੜ ਤਿਆਰ ਕਰਨ ਬਾਰੇ ਆਪਣਾ ਪੂਰਾ ਮਨ ਬਣ ਗਿਆ ਹੈਗਾ ਅਤੇ ਉਹ ਫੋਟੋ ਦੀਆਂ ਕੁਛ ਫੋਟੋਜ਼ ਦੇਖ ਲਓ ਅਤੇ ਆਪਾਂ ਫਿਰ ਅੱਜ ਮੈਂ ਵੀ ਤੁਹਾਨੂੰ ਪਤਾ ਵੀ ਮੈਂ ਗੌਰਮੈਂਟ ਜੋਬ ਕਰ ਦਿਆਂਗਾ ਅਤੇ ਆਪਾਂ ਕਿਸਾਨ ਅੰਦੋਲਨ 'ਚ ਪੂਰੀ ਆਪਣੀ ਸਪੋਰਟ ਹੈਗੀ ਜਿੱਥੇ ਤੱਕ ਆਪਾਂ ਕਰ ਸਕਦੇ ਹੈ ਨਾ ਮੁਲਾਜ਼ਮ ਹੋਣ ਦੇ ਨਾਤੇ ਅਤੇ ਮੈਂ ਅੱਜ ਫੋੜ 'ਤੇ ਹੀ ਜਾਵਾਂਗੇ ਹੁਣ ਟਰੈਕਟਰ ਨੂੰ ਮੈਂ ਕਿਤੇ ਵੀ ਲੈ ਕੇ ਜਾਣਾ ਹੈਗਾ ਇੱਕ ਤਰ੍ਹਾਂ ਨਾਲ ਵਿਰੋਧ 'ਚ ਲਾ ਲਓ ਜਾਂ ਜਿਵੇਂ ਵੀ ਲਾ ਲਓ ਵੀ ਉਹ ਟਰੈਕਟਰ 'ਤੇ ਹੀ ਜਾਣਾ ਜੇ ਜੋ ਡਿਊਟੀ ਵੀ ਜਾਣਾ ਤਾਂ ਟਰੈਕਟਰ 'ਤੇ ਜਾਣਾ ਜੇ ਜਿੰਮ ਵੀ ਜਾਣਾ ਤਾਂ ਟਰੈਕਟਰ 'ਤੇ ਜਾਣਾ ਹੈਗਾ ਪਤਾ ਲੱਗੇ ਜਿਹੜੇ ਜਿੰਨਾ ਕੁ ਸਹਿਯੋਗ ਆਪਾਂ ਪਾ ਸਕਦੇ ਹਾਂ ਜਿਹੜੇ ਹਿਸਾਬ ਨਾਲ ਵੀ ਪਾ ਸਕਦੇ ਹਾਂਗੇ ਉਸ ਹਿਸਾਬ ਨਾਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਚਲੋ ਤੁਸੀਂ ਇੰਨੇ ਉਹ ਦੇਖੋ ਟਰੈਕਟਰ ਜਿਹੜਾ ਭਰਾ ਦਾ ਆਪਾਂ ਨੇ ਤਿਆਰ ਕਰਨਾ ਹੈਗਾ ਫਾਰਮ ਟਰੈਕ ਦੇ ਸਪੀਕਰ ਲਾ ਰੱਖੇ ਨੇ ਅਤੇ ਚਲੋ ਜੀ ਆਪਾਂ ਚੱਲਦੇ ਹੁਣ ਡਿਊਟੀ ਦਿਹਾੜੀ ਕਰਨ ਅਤੇ ਚਲੋ ਜੀ ਦੋਸਤੋ ਚੱਲਦੇ ਹਾਂ ਦਿਹਾੜੀ ਕਰਨ ਅਤੇ ਨਾਲੇ ਕੁਝ ਗੱਲਾਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਰਸਤੇ ਦੇ ਵਿੱਚ ਅਤੇ ਉੱਥੇ ਜਾ ਕੇ ਨਾਲੇ ਸਾਡੇ ਬੈਂਕ ਵਾਲਿਆਂ ਨਾਲ ਰਿਐਕਸ਼ਨ ਦੇਖਦੇ ਹਾਂਗੇ ਕੀ ਕਹਿੰਦੇ ਨੇ ਤੋ ਪਹੁੰਚ ਗਿਆ ਬੈਂਕ ਅਤੇ ਪਹਿਲਾਂ ਹੁਣ ਦਿਹਾੜੀ ਕਰ ਲਈਏ ਉਸ ਤੋਂ ਬਾਅਦ ਇਹਦੀਆਂ ਗੱਲਾਂ ਕਰਦੇ ਹਾਂਗੇ ਅਤੇ ਬਾਕੀ ਇੱਕ ਮੈਸੇਜ ਵੀ ਆ ਉਹ ਬਾਅਦ 'ਚੋਂ ਦਿੰਦਾ ਮੈਂ ਤੁਹਾਨੂੰ ਅਤੇ ਪਹਿਲਾਂ ਆਪਣੀ ਡਿਊਟੀ ਜ਼ਰੂਰੀ ਹੈਗਾ ਉਸ ਤੋਂ ਬਾਅਦ ਆਪਾਂ ਹੋਰ ਗੱਲਬਾਤ ਪਹਿਲਾਂ ਬੈਂਕ ਵਾਲੀ ਫੋਟੋ ਖਿਚਾਉਣ ਲੱਗ ਗਏ ਬਾਅਦ ਦੀ ਗੱਲ ਖਿੱਚਣਾ ਪੁੱਛਣ ਜੀ ਪਹਿਲਾਂ ਸਾਡੇ ਕਹਿੰਦੇ ਮੁਲਾਜ਼ਮ ਵੀ ਕਹਿੰਦੇ ਫੋਟੋ ਖਿੱਚ ਸਾਡੀ ਫੋਟੋਗ੍ਰਾਫਰ ਮੈਂ ਆ ਗਈ ਜੀ ਸੋਹਣੀ ਆ ਗਈ ਫੋਟੋ ਲਓ ਜੀ ਪੁੱਛਣ ਦਾ ਤੇਰੀ ਵੀਡੀਓ ਵੀ ਪਾ ਦਿੰਦੇ ਪੁੱਛਣ ਵਾਰੀ ਵਾਰੀ ਉਰੇ ਸਵੇਰ ਦੇ ਖੜੀ ਜਾ ਰਹੇ ਨੇਗੇ ਬਹੁਤ ਜ਼ਿਆਦਾ ਉਰੇ ਫੋਟੋਆਂ ਖਿੱਚੀਆਂ ਜਾ ਰਹੀਆਂ ਨੇਗੀਆਂ ਅਤੇ ਆਹ ਉਰੇ ਮੇਰੇ ਨਾਲ ਸਕੂਲ ਤੋਂ ਲੈ ਕੇ ਆਇਆ ਫਾਦਰ ਕੇ ਇਹਦਾ ਅਤੇ ਐਚ ਕੇ ਉੱਪਰ ਬੈਠ ਕੇ ਖੜਾ ਖਿਚਾ ਦੇਖਦੇ ਨੇ ਸਾਰੇ ਹੱਥ ਲਾ ਲਾ ਕੇ ਵੀ ਕੀ ਕਰਿਆ ਹੋਇਆ ਕੋਆਪਰੇਟ ਬੈਂਕ ਦੇ ਬਾਹਰ ਮੇਲਾ ਲੱਗਿਆ ਹੋਇਆ ਸਾਡੇ ਲੰਚ ਟਾਈਮ ਹੈ ਕਿਉਂ ਫੋੜ ਫੋੜ ਹੀ ਆ ਅਤੇ ਹਾਂਜੀ ਦੋਸਤੋ 5:30 ਹੋ ਗਏ ਨੇ ਦੇਖ ਲਓ ਹਨੇਰੇ ਹੀ ਹੋ ਗਿਆ ਹੁਣ ਤਾਂ ਇੱਕਦਮ ਅਤੇ ਹੁਣ ਆਪਾਂ ਯੂਟਿਊਬਰ ਬਣ ਗਏ ਬਸ ਹੁਣ ਪਹਿਲਾਂ ਆਪਾਂ ਬੈਂਕ ਵਾਲੇ ਸੀਗੇ ਅਤੇ ਹੁਣ ਆਪਾਂ ਯੂਟਿਊਬਰ ਬਣ ਗਏ ਯੂਟਿਊਬਰ ਨਹੀਂ ਬਸ ਵੀਡੀਓ ਪਾਉਣ ਵਾਲੇ ਬਣ ਗਏ ਜਾਂ ਬਾਹਰਲੀ ਜਿਹੜੀ ਲਾਈਫ ਸ਼ੁਰੂ ਹੁੰਦੀ ਹੈਗੀ ਅਤੇ ਇੱਕ ਮੇਰਾ ਬੇਟਾ ਵੱਡਾ ਬੋਕਸਿੰਗ ਕਰਦਾ ਹੈਗਾ ਉਹਨੂੰ ਘਰ ਦੇ ਪਹਿਲਾਂ ਤਾਂ ਛੱਡ ਗਏ ਸੀ ਗੇਮ ਕਰਨ ਵਾਸਤੇ ਇੱਕ ਤਾਂ ਉਹਨੂੰ ਲੈਣ ਜਾਣਾ ਆਪਾਂ ਨੇ ਅਤੇ ਉਸ ਤੋਂ ਬਾਅਦ ਇੱਕ ਦੋ ਹੋਰ ਕੰਮ ਨੇ ਗੇ ਸ਼ਹਿਰ ਦੇ ਵਿੱਚ ਅਤੇ ਚੱਲਦੇ ਹਾਂ ਹੱਕਦੇ ਹਾਂ ਫੋੜ ਨੂੰ ਆਪਣੇ ਨੂੰ ਅਤੇ ਉਰੇ ਗੇਟ ਬਣ ਰਿਹਾ ਹੈਗਾ ਇਸ ਕਰਕੇ ਟਰੈਕਟਰ ਬਾਹਰ ਰੋਡ 'ਤੇ ਖੜਾ ਕੇ ਜਾ ਰਿਹਾ ਹੈਗਾ ਆਹ ਗੇਟ ਬਣ ਰਿਹਾ ਹੈਗਾ ਉਰੇ ਅਤੇ ਰਣਵੀਰ ਨੂੰ ਅੰਦਰ ਬੋਕਸਿੰਗ ਕਰਦਾ ਰਣਵੀਰ ਛੋਟਾ ਆਪਣਾ ਰਣਵੀਰ ਸਿੰਘ ਸਿੱਧੂ ਇਹ ਗਰਾਊਂਡ ਹੈ ਅੰਦਰ ਰਣਵੀਰ ਕਾ ਅਤੇ ਉਹਨੇ ਦੇਖ ਲਿਆ ਮੈਨੂੰ ਬਸ ਸਾਰੇ ਬੈਗ ਚੱਕ ਕੇ ਤੇਰੀ ਵੀ ਛੁੱਟੀ ਹੋ ਗਈ ਮੇਰੀ ਵੀ ਛੁੱਟੀ ਹੋ ਗਈ ਹੋ ਗਈ ਅੱਜ ਕੀ ਕੀਤਾ ਅੱਛਾ ਹੋਰ ਸਪ੍ਰਿੰਟ ਸਪ੍ਰਿੰਟ ਕਹਿੰਦੇ ਹੁੰਦੇ ਹਾਂ ਅੱਛਾ
ਥੱਕਿਆ ਤਾਂ ਨਹੀਂ? ਸਾਹ ਚੜਿਆ ਤੈਨੂੰ, ਦੋ ਤਿੰਨ ਇੰਨੇ ਦਿਨਾਂ ਦਾ ਗੈਪ ਪੈ ਗਿਆ ਤੇਰਾ। ਚੱਲ ਹੁਣ ਭੱਜ ਕੇ ਟਰੈਕਟਰ ਤੱਕ ਚੱਲ, ਉੱਥੇ ਟਰੈਕਟਰ 'ਚ ਕਿਤੇ ਆਪਣਾ ਬਾਹਰ ਖੜਾ ਰੋਡ 'ਤੇ। ਆਹ ਫੜਾ ਬੈਗ, ਫੜਾ ਦੇ ਕੋਈ ਨਾ, ਕਿਤੇ ਕੋਈ ਪੈਨ ਡਰਾਈਵ ਕੱਢ ਕੇ ਲੈ ਜੇ। ਚੱਲ ਭੱਜ ਕੇ ਮੈਂ ਆ ਰਿਹਾ। ਅਤੇ ਰਣਵੀਰ ਸਿੰਘ ਮੇਰੇ ਤੋਂ ਪਹਿਲਾਂ ਹੀ ਚੜ੍ਹ ਗਿਆ ਟਰੈਕਟਰ 'ਤੇ, ਹਲੇ ਬੈਗ। ਠੰਡ ਬੜੀ ਹੈ ਰਣਵੀਰ, ਅੱਜ ਤਾਂ ਨਿੱਚੋ ਦੀ ਕੀ ਪਾਇਆ ਤੈਨੇ? ਕੋਟ ਲੈ ਕੇ ਆਇਆ? ਪਾ ਲਾ ਫਿਰ ਕੋਟ, ਪਾ ਲਾ, ਅੱਜ ਤਾਂ ਉੱਪਰ ਨਹੀਂ ਜਾਣਾ। ਪਾਲਾ ਕੋਟ, ਪਾਲਾ। ਅਤੇ ਹਾਂਜੀ ਦੋਸਤੋ, ਪੈਕ ਹੋ ਗਿਆ ਰਣਵੀਰ ਸਿੰਘ ਵੀ, ਅਤੇ ਬਸ ਚੱਲਦੇ ਹੈਗੇ ਟਰੈਕਟਰ 'ਤੇ। ਕੀ ਖਾਣਾ ਰਣਵੀਰ? ਕੁਛ ਮਰਜ਼ੀ ਖਵਾ ਦੋ। ਚੱਲ ਲੱਭਦੇ ਹਾਂ ਫਿਰ ਕੀ ਖਾਂਦੇ ਹੈਗੇ ਰਣਵੀਰ ਸਿੰਘ ਦੇ ਨਾਲ। ਅਤੇ ਉਰੇ ਅਸੀਂ ਆ ਗਏ ਜੀ ਸੰਗਰੂਰ ਦੀ ਕਿਲਾ ਮਾਰਕੀਟ 'ਚ, ਅਤੇ ਉਰੇ ਰਣਵੀਰ ਸਿੰਘ ਦੇਖਦੇ ਹਾਂ ਕੀ ਖਾਂਦਾ ਹੈਗਾ। ਕੀ ਖਾਏਗਾ ਰਣਵੀਰ ਸਿੰਘ? ਕੀ ਹਾਲ ਹੈ ਜੀ? ਨੀਚੇ ਬੈਠਦੇ ਹਾਂ ਰਣਵੀਰ, ਉੱਪਰ ਜਾਣਾ? ਨੀਚੇ ਬੈਠਦੇ ਹਾਂ। ਚੱਲ ਕੀ ਖਾਏਗਾ ਦੱਸ? ਰਣਵੀਰ ਸਿੰਘ ਉੱਪਰ ਆਊਗਾ ਨਾ? ਹਾਂ ਉੱਥੇ ਜੇ ਬੈਠਦੇ ਜਿੱਥੇ ਆ ਟਰੈਕਟਰ 'ਤੇ, ਨੀਚੇ ਨਿਗਾ ਰਹੇ ਆ ਜਾ। ਦਾਰੀ ਲੱਗਿਆ ਰਹਿੰਦਾ ਜੇ ਓਪਨ 'ਚ ਖੜਾਉਣਾ ਉਰੇ, ਠੀਕ ਹੈ ਹੈ ਨਾ? ਚਲੋ ਅਤੇ ਹਾਂਜੀ ਰਣਵੀਰ ਦਾ ਸਮਾਨ ਆ ਗਿਆ ਖਾਣ ਵਾਲਾ, ਅਤੇ ਖਾ ਕੇ ਜਲਦੀ ਜਲਦੀ ਮਿਲਦੇ ਹੈਗੇ, ਹੈ ਨਾ ਰਣਵੀਰ? ਟਰੈਕਟਰ ਆਪਣਾ ਨੀਚੇ ਖੜਾ ਹੈਗਾ, ਅਤੇ ਮੁੰਡੇ ਉੱਪਰ ਚੜ੍ਹ ਕੇ ਫੋਟੋ ਖਿਚਾ ਰਹੇ ਨੇਗੇ। ਬਸ ਕਦੇ ਕਦੇ ਡਰ ਲੱਗਦਾ ਹੁੰਦਾ, ਅੱਖਾਂ ਤੋਂ ਪਰਾਂ ਕਰਦੇ ਨਹੀਂ ਹੈਗੇ, ਕਈ ਵਾਰ ਕੋਈ ਗਲਤ ਬੰਦਾ ਹੁੰਦਾ ਹੈ ਨਾ, ਉਂਝ ਫੋਟੋ ਖਿਚਾਓ ਹੈ ਨਾ, ਕੋਈ ਚੱਕਰ ਨਹੀਂ ਬਾਈ। ਇੱਕ ਵਾਰ ਸਾਡੇ ਪੈਨ ਡਰਾਈਵ ਕੱਢ ਕੇ ਲੈ ਗਿਆ ਸੀ ਕੋਈ, ਅਤੇ ਹੋਰ ਛੋਟੀ ਮੋਟੀ ਗੱਲਾਂ ਬਸ ਹੁੰਦੀਆਂ ਰਹਿੰਦੀਆਂ ਨੇਗੀਆਂ ਰੰਗ ਰੁੰਗ ਬਚਾ ਕੇ, ਹੈ ਨਾ? ਬਸ ਉਹੀ ਗੱਲ ਡਰ ਹੁੰਦਾ, ਹੋਰ ਕੋਈ ਫੋਟੋ ਫੋਟੋ ਖਿਚਾਉਣ ਵਾਲਾ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੱਚੇ ਫੋਟੋ ਖਿਚਾਈ ਜਾਣ ਬਾਈ, ਜਿਵੇਂ ਖਿਚਾ ਰਹੇ ਨੇ ਫੋਟੋ ਦੇਖੋ ਉੱਪਰ ਬੈਠੇ। ਪਾਪਾ ਨੂੰ ਪਤਾ? ਹਾਂ ਤੇਰੇ ਹੈ ਨਹੀਂ। ਚੱਲ ਮਾਰ ਸਾਲ ਸਪੀਡ, ਚੱਲੀਏ ਆ ਜਾ। ਹੋਰ ਮੈਂ ਤਾਂ ਫੋਟੋ ਖਿੱਚਣੀ ਹੈ ਉੱਪਰ ਬੈਠ ਕੇ, ਖਿੱਚੇਗਾ ਮੇਰੀ ਫੋਟੋ? ਤੂੰ ਤਾਂ ਫੋਟੋ ਬੜੀ ਸੋਹਣੀ ਖਿੱਚੀ ਯਾਰ ਮੇਰੀ। ਚਲੋ ਫਿਰ ਚੱਲੀਏ। ਯੂਟਿਊਬ ਚਲਾਉਣਾ? ਯੂਟਿਊਬ ਚਲਾਉਣਾ? ਯੂਟਿਊਬ 'ਤੇ ਸਰਚ ਕਰੀ ਫਿਰ, ਵਿਕਰਮ ਕਰ ਲਈ, ਵਿਕਰਮਦੀਪ, ਵਿਕਰਮ ਫੋਰਟ ਕਰ ਲਈ, ਵੀ ਵੈਨ ਵਾਲੀ ਵਿਕਰਮ ਫੋਰਟ, ਫੋਰਟ ਸ਼ੋ ਹੋ ਜੂਗਾ। ਰਣਵੀਰ ਧਰਮਿੰਦਰ ਕੇ ਘਰ ਆਏ ਹੈਗੇ, ਧਰਮਿੰਦਰ ਆਪਣਾ ਜਿਹਦੇ ਨਾਲ ਹਿਮਾਚਲ ਟੂਰ ਕਰ ਰਿਹਾ ਸੀ, ਆਸਟ੍ਰੇਲੀਆ ਦਾ ਆਪਣਾ ਭਰਾ, ਅਤੇ ਉਹ ਕਹਿੰਦਾ ਯਾਮਾ ਚੱਕ ਕੇ ਲੈ ਕੇ ਆਉਣਾ ਹੈਗਾ, ਕਾਫੀ ਦਿਨ ਹੋ ਗਏ ਚਲਾਇਆ ਨਹੀਂ ਹੈਗਾ, ਅਤੇ ਮੈਂ ਕਿਹਾ ਚੱਲ ਤੂੰ ਮੇਰੇ ਨਾਲ ਹੀ ਚੱਲ ਪਾ, ਵੀ ਉੱਧਰੋਂ ਯਾਮਾ ਚੱਕ ਲਈ, ਇੱਧਰ ਆਪਾਂ ਇਕੱਠੇ ਟਰੈਕਟਰ 'ਤੇ ਚੱਲਦੇ ਹਾਂ, ਅਤੇ ਧਰਮਿੰਦਰ ਦੇ ਘਰ ਆ ਰਹੇ ਸੀਗੇ, ਮਿਲ ਆਉਂਦੇ ਹਾਂ ਤੁਹਾਨੂੰ ਧਰਮਿੰਦਰ ਤੋਂ। ਅਤੇ ਹਾਂਜੀ ਦੋਸਤੋ, ਧਰਮਿੰਦਰ ਸਿੰਘ ਸਾਨੂੰ ਮਿਲ ਚੁੱਕਿਆ ਹੈਗਾ, ਅਤੇ ਇਹਨੂੰ ਇੱਕ ਬਾਜ਼ਾਰ ਦਾ ਅੱਜ ਗੇੜਾ ਲਵਾਉਣਾ ਹੈਗਾ, ਰਣਵੀਰ ਵੀ ਸਾਡੇ ਨਾਲ ਹੈਗਾ, ਅਤੇ ਉਸ ਤੋਂ ਬਾਅਦ ਆਪਾਂ ਘਰ ਜਾਣਾ ਹੈਗਾ ਯਾਮਾ ਚੱਕਣਾ 'ਚ। ਕਿੱਧਰੋਂ ਚੱਲੀਏ? ਇੱਧਰੋਂ ਹੀ ਪਾ ਲਓ। ਘਰੇ ਆ ਗਏ ਜੀ, ਦੁਬਾਰੇ ਘਰੇ ਆ ਗਏ, ਅਤੇ ਆਹ ਖੜਾ ਯਾਮਾ ਸਾਡਾ,
बस मैं यही दसना सीगा भी भरा अपना भी एक भरा नाल अपनी गल चल रही है उसका कोई रीजन हैगा कि करके भी ट्रैक्टर मेरे तैयार करा के तो मैं अपने फादर की याद से एक तैयार कराने का तो देखते हैं कि बनता है ऐसी वह गलबात मैं यस माड़ी मोटी कर दी है तो मैं ऐसी हूँ सलाह कर रहे हैं तो वह भरा का हूँ जल्दी तो जल्दी बस आप अपने को ट्रैक्टर पहुँच जाए तो आप काम शुरू कर देना फिर चलो जी मिल